तो 7:30 ਵੱਜ ਚੁੱਕੇ ਨੇ। ਅਸੀਂ 15 ਤੋਂ 20 ਬੰਦਿਆਂ ਨੇ ਇੱਥੇ ਸ਼੍ਰੀ ਸ਼ੇਖਰ ਸ਼ੁਕਲਾ ਜੀ ਨੂੰ ਇੱਥੇ ਘੇਰਿਆ ਸੀਗਾ ਤੇ ਉਹ ਸਾਡੇ ਲਵੇ ਆਏ ਤੇ ਸਾਡੇ ਲਵੇ ਗੱਲ ਕਰਕੇ ਗਏ ਨੇ। ਅਸੀਂ ਸਵੇਰ ਤੇ ਉਹਨਾਂ ਨਾਲ ਤੀਜੀ ਮੀਟਿੰਗ ਕਰ ਚੁੱਕੇ ਹਾਂ। ਸੈਕਟਰੀ ਸਾਹਿਬ ਨਾਲ ਸਾਡੀਆਂ 2 ਮੀਟਿੰਗਾਂ ਹੋਈਆਂ ਨੇ। ਇਸ ਦਾ ਨਤੀਜਾ ਇਹ ਨਿਕਲਿਆ ਹੈ ਕਿ PSSB ਕਲਰਕ ਦੀ ਆਨਸਰ ਕੀ ਕੱਲ ਨੂੰ ਆ ਜਾਵੇਗੀ ਤੇ 3 ਦਿਨ ਮਿਲਣਗੇ ਆਬਜੈਕਸ਼ਨ ਰੇਸ ਕਰਨ ਦੇ ਲਈ। ਤੇ ਆਬਜੈਕਸ਼ਨ ਰੇਸ ਕਰਨ ਤੋਂ ਬਾਅਦ ਆਪਣਾ ਪੜਾ ਕੀ ਹੋਏਗਾ। ਵੈਸੇ ਤਾਂ ਕੱਲ ਨੂੰ ਆ ਜਾਣੀ ਹੈ 100% ਸਿਓਰਿਟੀ ਹੈ। ਪਹਿਲਾਂ ਉਹਨਾਂ ਨੇ ਟਾਈਮ, ਕੁਝ ਬੱਚੇ ਇਸ ਗੱਲ ਤੋਂ ਹੱਸ ਵੀ ਸਕਦੇ ਨੇ, ਪਹਿਲਾਂ ਉਹਨਾਂ ਨੇ ਟਾਈਮ ਸਾਨੂੰ 5 ਵਜੇ ਦਾ ਦਿੱਤਾ ਸੀ, ਪਰ ਉਹ ਕਹਿੰਦੇ ਵੀ ਕੁਝ ਤਕਨੀਕੀ ਕਾਰਨਾਂ ਕਰਕੇ, ਸਾਨੂੰ ਪਤਾ ਉਹ ਤਕਨੀਕੀ ਕਾਰਨ ਟਾਲ ਮਟੋਲ ਨੇ ਵੀ ਅੱਜ ਦਾ ਦਿਨ ਹੋਰ ਟਪਾਓ। ਪਰ ਅੱਜ ਅਸੀਂ ਤੁਹਾਨੂੰ ਇੱਕ ਗੱਲ ਕਹਿ ਦਿੰਦੇ ਵੀ ਕੱਲ ਨੂੰ ਆਨਸਰ ਕੀ 100% ਆ ਰਹੀ ਹੈ ਤੇ ਆਨਸਰ ਕੀ ਆਉਣ ਤੋਂ ਬਾਅਦ 3 ਦਿਨਾਂ ਦੇ ਆਬਜੈਕਸ਼ਨ ਨੇ, ਇਹਨਾਂ ਨੂੰ 4 ਤੋਂ 5 ਦਿਨ ਹੋਰ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਆਪਣਾ ਰਿਜ਼ਲਟ ਵੀ ਮੰਗ ਕਰਕੇ ਆਪਾਂ ਟਾਈਪਿੰਗ ਡੇਟ ਇਹਨਾਂ ਤੋਂ ਲੈ ਕੇ ਹੀ ਜਾਵਾਂਗੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਕ ਗੱਲ ਛੋਟੀ ਜਿਹੀ ਆਪਾਂ ਹੋਰ ਕਰਨਾ ਚਾਹੁੰਦੇ ਹਾਂ। ਅਸੀਂ ਇੰਨੇ ਬੰਦੇ ਉਰੇ 15 ਬੰਦੇ ਕਹਿ ਕੇ ਆਏ ਸੀ ਵੀ ਬੈਠਾਂਗੇ ਤਾਂ ਅਸੀਂ ਬੈਠੇ ਆਪਾਂ ਜੀ, ਵੀ 15 ਵੀ ਹੋ ਗਏ ਅਸੀਂ ਬੈਠਾਂਗੇ। ਇੱਥੇ ਸਾਡੀਆਂ ਨਾਲ ਭੈਣਾਂ ਵੀ ਬੈਠੀਆਂ ਨੇ। ਹੁਣ ਅਸੀਂ ਗੁਰਦੁਆਰਾ ਜਾ ਕੇ ਲੰਗਰ ਪਾਣੀ ਛਕ ਕੇ ਫਿਰ ਆ ਕੇ ਇੱਥੇ ਬੈਠਣ ਦੀ ਕੋਸ਼ਿਸ਼ ਕਰਾਂਗੇ ਤੇ ਕੱਲ ਨੂੰ ਆਨਸਰ ਕੀ ਬੁਲਾ ਕੇ ਹੀ ਘਰੇ ਆਵਾਂਗੇ। ਧੰਨਵਾਦ। ਜਿੰਦਾਬਾਦ ਇਨਕਲਾਬ ਜਿੰਦਾਬਾਦ। ਇਹ ਭਗਤ ਸਿੰਘ ਦਾ ਨਾਰਾ ਸੀ। ਇਹ ਸੀ ਕੋਈ ਵਾਇਲੈਂਟ ਤਰੀਕਾ ਨਹੀਂ ਅਪਣਾ ਰਹੇ ਹੈਗੇ, ਇੱਕ ਸ਼ਾਂਤਮਈ ਤਰੀਕੇ ਨਾਲ ਅਸੀਂ ਧਰਨੇ ਦੇ ਵਿੱਚ ਬੈਠੇ ਸੀ ਤੇ ਧਰਨੇ ਦੇ ਵਿੱਚ ਬਹਿ ਕੇ ਸਾਨੂੰ ਇਹ ਫਲ ਮਿਲਿਆ ਹੈ। ਸਾਡੀ ਇੱਕ ਹੋਰ ਵੀਰ ਨਾਲ ਗੱਲ ਹੋਈ ਹੈ ਜੋ ਸਾਰੀਆਂ ਚੀਜ਼ਾਂ ਅਪਲੋਡ ਕਰਦਾ ਹੈ, ਉਹਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਹੈ ਵੀ ਕੱਲ ਨੂੰ ਤੁਹਾਡੀ ਆਨਸਰ ਕੀ 100% ਆ ਜਾਵੇਗੀ। ਧੰਨਵਾਦ। ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿੱਤਾ ਗਾ, ਜਿਹੜੇ ਵੀ ਕੈਂਡੀਡੇਟ ਉੱਥੇ ਖੜੇ ਨੇਗੇ 20 ਤੋਂ 25 ਕੈਂਡੀਡੇਟ, ਉਹਨਾਂ ਨੇ ਸ਼ੇਖਰ ਸ਼ੁਕਲਾ ਜੀ ਨਾਲ ਗੱਲ ਕੀਤੀ ਸੀਗੀ। ਤਾਂ ਸ਼ੇਖਰ ਸ਼ੁਕਲਾ ਜੀ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਜਿਹੜੀ ਤੁਹਾਡੀ ਆਨਸਰ ਕੀ ਹੈਗੀ ਇਹ ਅੱਜ ਆ ਜਾਵੇਗੀ। ਦੋਸਤੋ ਅੱਜ ਇਹ ਸ਼ਾਮ ਤੱਕ ਜਿਹੜੀ PSSB ਕਲਰਕ ਦੀ ਆਨਸਰ ਕੀ ਆ ਉਹ ਅੱਜ ਸ਼ਾਮ ਤੱਕ ਆ ਜਾਊਗੀ। ਜਿਹੜੀ ਦੋਸਤੋ ਤੁਸੀਂ ਵੀਡੀਓ ਦੇਖੀ ਹੈਗੀ, ਇਹ ਵੀਡੀਓ ਹੈਗੀ ਕੱਲ੍ਹ ਦੀ। ਕੱਲ੍ਹ ਸ਼ੇਖਰ ਸ਼ੁਕਲਾ ਜੀ ਨੇ ਉਹਨਾਂ ਨਾਲ ਗੱਲ ਕੀਤੀ ਹੈਗੀ ਤੇ ਸ਼ੇਖਰ ਸ਼ੁਕਲਾ ਜੀ ਨੇ ਉਹਨਾਂ ਨੂੰ ਕਿਹਾ ਗਾ ਵੀ ਜਿਹੜੀ PSSB ਕਲਰਕ ਦੀ ਆਨਸਰ ਕੀ ਆ ਉਹ ਅੱਜ ਸ਼ਾਮ ਤੱਕ ਆ ਜਾਊਗੀ। ਜੇ ਹੁਣ ਦੋਸਤੋ ਆਪਾਂ ਗੱਲ ਕਰੀਏ ਟਾਈਪਿੰਗ ਡੇਟ ਦੀ, ਵੀ ਜਿਹੜੀ ਟਾਈਪਿੰਗ ਡੇਟ ਆ ਉਹ ਵੀ ਉਹਨਾਂ ਦੇ ਵੱਲੋਂ ਜਲਦੀ ਅਨਾਉਂਸ ਕੀਤੀ ਜਾਊਗੀ। ਇਹ ਮਤਲਬ ਦੋਸਤੋ ਜੇ ਅੱਜ ਆਨਸਰ ਕੀ ਆਉਂਦੀ ਵੀ ਆਉਂ ਤਾਂ ਵੈਸੇ ਹੈਗੇ ਨੇ ਚਾਂਸ ਵੀ ਅੱਜ 100% PSSB ਕਲਰਕ ਦੀ ਆਨਸਰ ਕੀ ਆ ਜਾਊਗੀ। ਤੇ ਤੁਹਾਨੂੰ ਜਿਹੜੇ ਵੀ ਤੁਹਾਨੂੰ ਕੁਐਸਚਨ 'ਤੇ ਡਾਊਟ ਹੋਊਗਾ ਉਹਦੇ ਵਾਸਤੇ ਤੁਹਾਨੂੰ 3 ਦਿਨ ਮਿਲਣਗੇ। ਤੋ ਕੋਈ ਵੀ ਤੁਸੀਂ ਕੁਐਸਚਨ ਰੇਜ਼ ਕਰਨਾ ਗਾ ਤੁਹਾਨੂੰ ਉਹਦੇ ਵਾਸਤੇ 3 ਦਿਨ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਜਲਦੀ ਹੀ ਜਿਹੜੀ ਟਾਈਪਿੰਗ ਡੇਟ ਆ ਉਹ ਇਸ ਦੀ ਅਨਾਉਂਸ ਕਰ ਦਿੱਤੀ ਜਾਊਗੀ। ਬਾਕੀ ਦੋਸਤੋ ਇਹ ਸੀਗੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਦੋਸਤੋ ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਐਂਡ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।